मेरे पिंड की किसी ने पछाण ही मेरी छत्ती ढकी ਉਹ ਜਗਿੰਦਰ ਗਰਾਹਾਂ ਦਾ ਫੋਨ ਆ ਗਿਆ ਚੱਲ ਪਿਆ ਮੈਚ ਵੀਰੇ ਇੱਕ ਬਲੱਡ ਮਾਂ ਤੇ ਸ਼ਾਲੂ ਭਨਿਆਰੀ ਬਾਈ ਬੜਾ ਤਕੜਾ ਮੈਚ ਲੱਗਣਾ ਬਾਈ ਸਾਰੇ ਭਰਾ ਸ਼ੇਅਰ ਕਰ ਦਿਓ ਸਾਰੇ ਜਿੰਨੇ ਬਾਈ ਵੇਖੇ ਨੇ ਆ ਪਤਾ ਮੈਨੂੰ ਗੱਟੂ ਪਤਾ ਬਾਈ ਪਤਾ ਆਹ ਸ਼ਾਲੂ ਬੱਬਲੂ ਆਏ करो भाई सारे भरा शेयर करो जिन्हें देखिए ने भाई दब के शेयर कर दो भाई दब के ਸੋਢੀ ਮੇਰੇ ਮਿੱਤਰੋ ਇਹਦਾ ਗੁਰੂਸਰ ਯੋਗਾ ਪਿੰਡਾ ਮਿੱਠੂ ਦੇ ਪਿੰਡਾਂ ਤੋਂ ਚੱਲ ਕੇ ਆਇਆ ਜਿਹੜੇ ਮੁੰਡੇ ਨੇ ਆਪਣੇ ਘਰ ਦੀ ਕਹਾਣੀ ਲਿਖੀ ਆ ਦਵਿੰਦਰ ਬਰਾੜ ਯੂਐਸਏ ਬਈ ਸ੍ਰੀਕਾਲ ਗੁਰਦੇਵ ਕਹਿੰਦੇ ਆਪਣੇ ਕਿੰਤੂ ਦੀ ਆ ਬਬਲੂ ਕਰੇ ਦੇ ਪਾਸੇ ਦੁਨੀਆ ਦਾ ਵੱਡਾ ਬੰਦੇ ਮਿੱਤਰੋ ਨਿਕਲਦੀ ਕਰ ਬੈਠਾ ਗੁਲਾਮ ਨਿਕਲਾ ਕਿੰਗ ਸਰਵਿਸ ਕਰਨ ਲਈ ਤਿਆਰ ਆ ਕਰ ਦੋ ਬਈ ਸਾਰੇ ਭਰਾ ਕਰ ਦੋ ਦੱਬ ਕੇ ਸ਼ੇਅਰ ਬਈ ਉਹ ਤੜਾ ਮੈਚ ਲੱਗਣਾ ਬਈ ਮੱਝ ਚਿੱਟੀ ਆ ਆਪਾਂ ਰੰਗ ਨਹੀਂ ਬਦਲ ਸਕਦੇ ਮੱਝ ਚਿੱਟੀ ਰਹਿਣੀ ਆ ਆਦਲੇ ਪਾਸੇ ਇਹ ਆ ਸੋਢੀ ਮੇਰੇ ਮਿੱਤਰੋ ਮੇਰੀ ਗੱਲਬਾਤ ਹੀ ਵੱਖਰੀ ਆ ਉਹਨੇ ਪਾਸੇ ਕਈਆਂ ਬੋਲ ਲੱਗੇ ਆ ਜੇ ਕਿਸੇ ਨੇ ਕਈਆਂ ਬੋਲ ਲੱਗੇ ਆ ਸਾਡੇ ਜੀ ਕਹਿ ਰਹੇ ਆ ਨਾ ਕਿ ਵਿਜਲੇ ਕੈਂਟੀ ਨੂੰ ਚੱਲ ਬਈ ਮੈਚ ਬਹੁਤ ਬਣਾ ਸਿੱਧੂ ਆਇਆ ਵੀਰੇ ਨਰਵੈਰ ਗੱਲਾਂ ਆਇਆ ਸਿੱਧੂ ਆਇਆ ਬਾਈ ਤੂੰ ਸਾਡੇ ਵੀਰਾਂ ਕੇ ਸਟੇਜ ਤੇ ਸਾਡੇ ਕੋਲ ਆਏ ਆ ਸਾਈਆਂ ਜਿਹੜੀਆਂ ਪੈ ਰਹੀਆਂ ਨੇ ਜੇ ਤੂੰ ਨਹੀਂ ਮਾਰੇਗਾ ਤੇ ਰਾਮਾ ਜਦੋਂ ਦਾ ਸਾਡਾ ਵੀ ਪੈ ਗਏ ਜਿਹੜੀਆਂ ਪੈ ਰਹੀਆਂ ਆ ਗਿਆ ਵੀਰੇ ਆ ਗਿਆ ਸਿੱਧੂ ਬਾੜ ਹੀ ਨਾ ਬਾਈ ਅਮਨ ਢਿੱਲੋ ਕਿਵੇਂ ਯਾਰ ਲਾਲ ਬਾਈ ਅੱਜ ਕੋਈ ਖਿਡਾਰੀ ਤੇ ਚਾਹਣਾ ਜਦੋਂ ਦਰਸ਼ਕ ਵਿੱਚ ਚਾਹ ਲੈ ਲਓ
तीन कैंक देवरे एक नंबर शालू बनारी कमेंट्री वीरे गुरु साहब अजय करता कटिया गया शिवाज नहीं है वीरे रमन जो गोरिया सिरा वाल मुड़ी गोरी नहीं पाई मुंडा
ਕਬਰੂ ਰੋਲੇ ਦੇ ਵਿੱਚ ਚੁੱਟ ਵੀ ਆਇਆ ਹਾਰ ਗਲਾਂ ਨੂੰ ਆਪਣਾ ਟਿਕਾਵੇ ਇਹ ਆ ਸੁੱਖਾ ਹਰਮਨੋਲ ਖਨੀ ਆ ਵੀਰੇ ਜੂ ਪਹੌਲਦਰ ਨਹੀਂ ਆ ਵੀਰੇ ਹਾਰ ਗਲੇ ਬੈਂਡ ਬਣ ਗਿਆ ਮੁੰਡਾ ਗਵਾਲੀਵਾਲ ਦਾ ਆਹ ਗਲੇ ਪਾਸੇ ਖੜਪਾ ਚੁੱਪ ਚਾਪ ਖੜਾ ਇਹ ਆ ਕਾਕਾ ਦਾ ਠੇਕੇਦਾਰ ਮੇਰੇ ਮਿੱਤਰੋ ਆਉਂ ਸਾਹਮਣੇ ਬੈਂਡ ਬੜਾ ਤਗੜਾ ਬਣ ਗਿਆ ਜੋਰ ਦੋਵਾਂ ਟੀਮਾਂ ਨਾਲ ਲੱਗਿਆ ਹੋਇਆ मोहिदीन तमान मोनी लम्मी कर दी आदत मैं चार्जर कह दोनों दे ਉਦਾਂ ਦੱਸਣ ਇੱਕ 15 ਦੇ ਇੱਕ ਮੇ ਤੈਨੂੰ ਹੁੰਦੇ ਮੰਗਣੇ ਯਾਰ ਮੇਰੇ ਮੋਬਾਈਲ ਨਾ ਮੰਗਿਆ ਭੈਣ ਤੂੰ ਚਲਾਕੀਆਂ ਕਰਦੇ ਮੇਰੇ ਨਾਲ
ਲਾਜਲੇ ਪਾਸੇ ਦੋਵਾਂ ਟੀਮਾਂ ਦੇ ਵਿੱਚ ਬੋਲ ਵਾਲਾ ਵੱਖਰਾ ਹੈ ਅਰੀ ਆ ਨੰਬਰ ਦੱਸੀਏ ਕਿਹੜੀ ਕਿੰਨੇ ਕਿੰਨੇ ਨੇ चार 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 ਸਨਮਾਨ ਲੱਗਿਆ ਪਰ ਸੋਢੀ ਉਹ ਦਿਨ ਮੈਨੂੰ ਵੀ ਕਿਤੇ ਰਹਿਣੇ ਤੇ ਤੈਨੂੰ ਵੀ ਰਹਿਣੇ ਆ ਕਿਉਂਕਿ ਜਦੋਂ ਗੁਰੂ ਸਰ ਯੋਧਾ ਦੇ ਵਿੱਚ ਵੱਡਾ ਮੇਲਾ ਹੋਇਆ ਤੇ ਸੋਢੀ ਤੇ 25 ਗੱਟੇ ਡੀਏਪੀ ਦੇ ਲੱਗੇ ਆ ਕਣਕਾਂ ਦੇ ਪਹਿਲੇ ਦਿਨ ਸੀ ਉਦੋਂ ਕਣਕਾਂ ਵਿਗੜੀਆਂ ਸ਼ੁਰੂ ਸੀ ਤੇ ਉਦੋਂ ਡੀਏਪੀ ਦੀ ਧਰ ਆਪ ਨੂੰ ਪਤਾ ਵੀ ਬਹੁਤ ਘੱਟ ਸੀ ਲੱਭਰ ਜੀਮਾ ਲਗਭਗ ਵੀਰੇ ਲਗਭਗ ਆਏ ਵੀਰੇ ਕੋਸ਼ਾ ਵੀ ਨਹੀਂ ਆਈ ਜੁੱਪਣ ਆਇਆ ਹੌਲਦਾਰ ਨੇ ਆ ਤੇ ਤੈਨੂੰ ਆਪਾਂ 25 ਗੱਟੇ ਜਿਹੜੇ ਡੀਏਪੀ ਨੇ ਦੇ ਦੇਣੇ ਆ ਆਹ ਤੂੜੀ ਸਾਹਮਣ ਦਾ ਵੀ ਗੁਰਪਿਆਰ ਓਪਾ ਕੱਟਿਆਲੀ ਬੁੱਢਾ ਰਜੇਸ਼ ਦੁਰੋਟੇ ਇਹ ਪਲੇਅਰ ਆਏ ਆ ਬਾਈ ਲਵਪ੍ਰੀਤੀਮਾ ਗੁਰਪਿਆਰ ਬੁੱਢੇ ਕੱਟਿਆਲੀ ਆ ਵਾਗੜੀ ਨਾਲ ਸਿੱਧੂ ਦੇ ਮਿੰਦਰ ਰਾਇਪੁਰ ਵਾਗੜੀ ਨਾਲ ਸੱਤ ਪੰਜ ਵੀਰੇ ਸੱਤ ਪੁਆਇੰਟ ਕਿੰਗ ਦੇ ਪੰਜ ਪੁਆਇੰਟ ਸ਼ਾਲੂ ਬਣਾਈ ਸੰਦੀਪ ਸਿੱਧੂ ਭੈਣੀ ਹਰਗੀ ਵੀਰੇ ਕਾਲਗੇ ਨੂੰ ਹਰਗੀ
नहीं करना नहीं करना। ओ वाह सुखिया के बुरे बोला चिड़े अभी हाला छे सत्त हो गए बरे छे शालू दे सत्त पैंट कैंग बुला मामा सत श्रीकाल वधिया भाई तू सुनाओ। हाँ जी मनदीप तो मैं मिले नहीं इतना नहीं आया नहीं और हाँ जज ना खेड हर गए थे भाई रायपुर बागड़ी चली जाता लाइव भाई शालू का मैं चली जाता शालू तो कैंग का मैं चली जाता केट सिद्धू चालू ना बबलू तो सुखू है भाई वाह भाई किन्ने हो गए पॉइंट नौ सत्त वे नौ शालू दे सत्त पॉइंट चंग दे उन्हें जान लगे सी ਕਾਲਾ ਜੈਂਟ ਸਾਡਾ ਵੀਰ ਨੂੰ ਸੇਤੂ ਸਾਡਾ ਦੌੜ ਉੱਪਰ ਗਰਾਊਂਡ ਕੋਲੇ ਮਿਲੇ ਨਹੀਂ ਆ ਕੇ ਵਾਕਈ ਮੈਚ ਕਹਿੰਦੇ ਇੱਕ ਨੰਬਰ ਦਾ ਹੀ ਕੌਣ ਕਰਦਾ ਆਪਾਂ ਦੋ ਨੰਬਰ ਦੇ ਦੁਨੀਆ ਜੁੜੀ ਆ ਆਓ ਸੁਖਿਆ ਇਹ ਹੈ ਬਾਬੇ ਗੇਜੇ ਦਾ ਪੋਤਾ ਢਿੱਲੋ ਪਰਵਾਰ ਦਾ ਖਿਡਾਰੀ ਹੈ ਦੁਨੀਆ ਕਹਿੰਦੇ ਘਣ ਕਹਿੰਦੀ ਹੈ ਬਾਲੀ ਦਾ ਥੰਮ
दस अब खेरे दस मिनट चालू दे सत पॉइंट किंग ब्लड हरमन गिल धन्यवाद लाओ बलान मेमे के नंबर सात दस नंबर उधरले पास भरियाड़िया ने शालू लिया सात ने दस की टक्कर और मैच बड़ा तगड़ा बन गया ग्राउंड विच फिर लोगों का कट वड्डा बाड़ी बिंदर ते सिद्धू है कंग हरकीरत सेंटर जरे इधर छोटी मैच आ गया पहले राउंड का भंडियाली से बलाड़ सिंह का
ਲੋਕਾਂ ਨੇ ਕਹਿੰਦੇ ਭਾਈ ਮਾੜਾ ਮੈਚ ਹੈ ਚਾਰ ਨੰਬਰ ਤੇ ਕਰਾ ਦਿਓ ਚਾਰ ਨੰਬਰ ਤੇ ਮੈਚ ਕਰਕੇ ਹੈ ਜਦੋਂ ਕਹਿੰਦੇ ਸਾਨੂੰ ਦੋਸਤ ਹੈ ਐਨ ਸਾਰਾ ਮੇਲੇ ਹੀ ਉੱਧਰ ਸੰਦੀਪ ਸੁੱਤੂ ਨੇ ਵੀ ਅਰਸ਼ੀ ਨਹੀਂ ਆਇਆ ਵਰੇ ਬੱਟੇ ਉਲਟ ਫੇਰ ਅਰਸ਼ੀ ਵੇਖਣ ਨਹੀਂ ਗਏ ਨਾ ਖੇਡਦਾ ਜੀ ਪੰਜਾਬ ਦੀ ਟੀਮ ਨਹੀਂ ਹੋਣੀ ਜਿਹੜੀ ਤੁਹਾਡੇ ਦੇ ਨਾਲ ਹਾਈ ਹੋਵੇ ਆਹ ਸਾਹਮਣੇ ਬਲਾ ਦੇ ਦੀ ਟੀਮ ਦੀ ਬੜੀ ਤਕੜੀ ਟੀਮ ਹੈ ਦੋਨੋਂ ਭੇਤੀ ਇੱਕ ਦੂਜੇ ਦੇ ਪਿਆਰ ਵੀ ਬੜਾ ਹੈ ਤੇ ਮੈਚ ਵੀ ਕਹਿੰਦੇ ਬੜਾ ਯਾਦਗਾਰ ਖੇਡਿਆ ਜਾ ਰਿਹਾ ਹੈ ਸਕੋਰ ਬਈ ਦੱਸਦੇ ਆ ਬਈ ਸਕੋਰ ਉਹੀ ਆ ਉਹੀ ਆ 10 7 ਆ ਬਈ ਤਸਵੀਰ ਮਾਨ 10 ਸਾਡੂ ਦੇ 7 ਪੁਆਇੰਟ ਕਿੰਗ ਦੇ ਆ ਆਹ ਸੁੱਖਾ ਹੋ ਕੁਝ ਕਰਨ ਲੱਗ ਪਿਆ ਜਿਹੜਾ ਕੁੜ ਮੁਕਾਬਲੇ ਬਣਾ ਕੇ ਚੱਲੀ ਜਾਂਦਾ ਆਹ ਪੁਰਾਣੇ ਬੰਦਲਾ ਕਿੰਗ ਪਛਤਾਈ ਵੀ ਬੜਾ ਜਾਂਦਾ ਵੀ ਸੁੱਖੇ ਦੀ ਬਾਤ ਹੈਗੀ ਆ ਤੇ ਲੋਕੀ ਐ ਕਹਿਣਗੇ ਵੀ ਇਹਨੂੰ ਲੋਕੀ ਕਿੰਗ ਕਹਿੰਦੇ ਆ ਤੇ ਅੱਜ ਸੁੱਖੇ ਨੇ ਕਿੰਗ ਧਾਰਿਆ ਚਾਚੇ ਬੜੇ ਵੱਡੇ ਆ ਔਰ ਅੱਜ ਕੱਲ ਤੇ ਇੱਕ ਰਾਜਵਾਲਾ ਬਣ ਗਿਆ ਲਓ ਸਾਹਮਣੇ ਜੋਰ ਜਿਹੜਾ ਦੋਵਾਂ ਟੀਮਾਂ ਦਾ ਲੱਗਾ ਹੋਇਆ 8 10 ਹੋ ਗਏ ਬਈ 8 ਕੰਕ ਦੇ 10 ਪੁਆਇੰਟ ਛੱਡੂ ਦੇ ਆ ਨੰਬਰ ਜਿਹੜਾ ਇੱਕ ਹੋਰ ਜੋਰ ਕੀਤਾ ਰੇ 8 10 ਨੰਬਰ ਦੱਸੋ ਜੀ 8 10 8 10 ਆਓ 8 ਤੇ 10 ਦੀ ਟੱਕਰ ਆ ਦੋ ਨੰਬਰਾਂ ਦਾ ਫਰਕ ਜਿਹੜਾ ਬਾਕੀ ਆ ਫਿਰ ਘਾੜੀ ਬਰਾਬਰ ਆ ਜਾਣੀ ਆ ਲਓ ਸਾਹਮਣੇ ਸੁੱਖੇ ਦੇ ਬਾਹ ਬਣ ਗਈ ਆ ਆਹ ਲੋਕੀ ਰੌਲਾ ਰੱਪਾ ਪਾਉਣਗੇ ਜਿਹੜੀ ਹਾਲੇ ਦੀ ਪੱਕੀ ਆ ਲਓ ਸਾਹਮਣੇ ਕੌਮ ਭੜਾਈ ਵਾਲਾ ਭੱਜ ਭੱਜ ਕੇ ਬਾਲਾ ਮਾਰਦਾ ਕੰਪਿਊਟਰ ਜੀ ਕੁੱਟ ਲੋ ਜਿੰਨਾ ਕੁੱਟ ਸਕਦੇ ਆ ਇਹਨਾਂ ਨੇ ਬਾਲ ਖਾਣੀ ਆਹ ਬੰਦ ਕਰ ਦਿੱਤੀ ਆ ਅਜੇ ਬਾਲ ਬਹੁਤ ਘੱਟ ਲੱਗਦੀ ਆ ਲਓ ਸਾਹਮਣੇ ਅਜੇ ਉਹ ਖੜਾ ਗੋਦੀਆਂ ਦੀ ਟੀਮ ਜਾਂਦੀ ਜਿੱਤ ਗਏ ਰੈਫਰੀ ਆ ਜਾਓ ਗੋਦੀ ਵਾਲੇ ਦੇ ਉੱਤੇ ਨਹੀਂ ਭਾਈ ਮੈਂ ਗੋਦੀ ਇੱਕ ਨੰਬਰ ਦਾ ਕੱਟਿਆ ਨਹੀਂ ਤੇ ਭੜਾਈ ਲਾਉਂਗੀ ਤਾਂ ਮੈਚ ਮੇਰੇ ਖਿਆਲ ਦੇ ਵਿੱਚ ਇਹ ਟੀਮ ਆਉਗੀ ਜਾਂਦੀ ਦੇ ਨਾਲ ਕੱਟਿਆ ਵਾਲੀ ਤੇ ਭੜਾਈ ਲਾਉਣੀ ਦੋਨੋਂ ਸਾਰੀ ਬਹੁਤ ਵਧੀਆ ਖੇਡੇ ਸਨ ਟੀਮਾਂ ਇਹ ਤੋਂ ਟੀਮ ਲਈ ਗੋਦੀ ਵਾਲਾ ਫੋਟੋ ਦੇ ਰੈਫਰੀ ਆ ਜਾਓ ਕੱਟਿਆ ਵਾਲੀ ਤੇ ਭੜਾਈ ਲਾਉਣੀ ਦੀਆਂ ਟੀਮਾਂ ਨੂੰ 1 ਮਿੰਟ ਦਾ ਸਮਾਂ ਹੈ ਕਿਰਪਾ ਕਰਕੇ ਜਲਦੀ ਦੇ ਨਾਲ ਆ ਜਾਂਦੀਆਂ ਕੱਟਿਆ ਵਾਲੀ ਦੇ ਭੜਾਈ ਬਾਹਰ ਦੀ ਸਾਰੀ ਕਿਰਪਾ ਕਰਕੇ ਇੱਕ ਨੰਬਰ ਗਰਾਊਂਡ ਦੇ ਬਿਲਕੁਲ ਨੇੜੇ ਆਓ ਜੀ ਆਹ ਹੋ ਰਿਹਾ ਮੈਚ ਉਧਰਲੇ ਪਾਸੇ ਵਾਕਿਆ ਤਗੜਾ ਮੈਚ ਹੈ ਆਹ ਉਧਰਲੇ ਪਾਸੇ ਡਾਕਟਰ ਸੰਦੀਪ ਆ ਝੋਟਾ ਦੀ ਪੇਟਾ ਯਾਰ ਦਾ ਔਰ ਜੇਕਰ ਹੈਪੀ ਅੱਜ ਫਾਈਨਲ ਖੇਡਾ ਤੇ ਭਾਈ ਸੰਦੀਪ ਕਹਿੰਦਾ ਵੀ ਆਪਾਂ ਹੈਪੀ ਦਾ ਸਨਮਾਨ ਇੱਕ ਕੱਪ ਨਾਲ ਕਰ ਦੇਵਾਂਗੇ ਜਿਹੜਾ ਚਾਤਾ ਮੁੰਡੇ ਦਾ ਉਹਦਾ ਕੱਪ ਦੇ ਦੇਣਾ ਕੱਲ ਦੇ ਦੇਣਾ ਉਹਨਾ ਫਸਟ ਰਿਹਾ ਔਰ ਦੁਨੀਆ ਨੇ ਲਾਗਿਆ ਸੇਵਾ ਦੇਖਿਆ ਬੜਾ ਕੋਈ ਕੱਪਾ ਕੀਤਾ ਇਸ ਮੁੰਡੇ ਨੇ ਜਿਹੜਾ ਕਦੇ ਗਰਾਊਂਡ ਦੇ ਵਿੱਚ ਬੱਲੇ ਬੱਲੇ ਘਾੜੇ ਮੁੰਡੇ ਕੱਪਣ ਆਵਾਜ਼ ਜਿਹੜਾ ਕਿ ਸਮੇਂ ਚੇਂਜ ਹੋਈ ਕਿਤੇ ਸਮੇਂ ਚੇਂਜ ਹੈ ਜੀ ਨਵਾਂ ਨੰਬਰ ਆ ਗਿਆ ਨੌ ਦੇ ਉਰਾਸ ਹੋ ਗਏ ਚੱਕਰ ਹੋ ਗਈ ਆ ਜੇ ਚੱਕਰਾਂ ਹੋਣੀਆਂ ਬਈ ਕਟਿਆਈ ਦੇ ਕਟਿਆਈ ਬਾਬੀ 10 ਹੋ ਗਏ ਦਸ ਆ ਗਏ ਮੇਰੇ 10 ਪੁਆਇੰਟ ਕਿੰਗ ਦੇ 10 ਪੁਆਇੰਟ ਚਾਲੂ ਬਣਾਰੀ ਤੁਸੀਂ ਕਟਿਆਈ ਦਾ ਜਿਹੜੇ ਪਹਿਲਾ ਮੋਟਰਸਾਈਕਲ ਜਿੱਤਿਆ ਬਾਜੀ ਬਾਣ ਦੀ ਦੁਨੀਆ ਦਾ ਟੋਕਰੀ ਵਿਚਾਰਾਂ ਦੇ ਵਿੱਚ ਸ਼ੇਅਰ ਕਰ ਦਿਓ ਬਾਈ ਜੀ ਸ਼ੇਅਰ ਕਰ ਦਿਓ ਆਓ ਸਾਹਮਣੇ ਸਰੀਰ ਸਾਹਿਬ ਸੁਣੋ ਵੀ ਆ ਗਿਆ ਹੈ ਜਿਹਦਾ ਬਾਲ ਲੱਗੀ ਜੀਤ ਦੇ ਨਾਲ ਹੋਇਆ ਹੈ ਤੇ ਨਾਲ ਚੰਦੀ ਮਰੀਆ ਸਾਪਾ ਵੀ ਆ ਰਿਹਾ ਹੈ ਸੰਦੀਪ ਕੰਬੋਜ ਮੁੰਨਾ ਵੀਰੇ ਉਧਰ ਲਾਈਵ ਕਰੀ ਜਾਂਦਾ ਦੂਜੇ ਆਪਦੇ ਪੇਜ ਤੇ ਦੁਨੀਆ ਦੇ ਵੱਡੇ ਵੱਡੇ ਵਧੀਆ ਵਧੀਆ ਮਾਰ ਦੇ ਵਿੱਚ ਆ ਰਹੇ ਹੈ ਵੱਡਾ ਮੈਚ ਖੇਡਿਆ ਜਾ ਰਿਹਾ ਹੈ ਕੱਟਿਆਲੀ ਦੀ ਟੀਮ ਦੇ ਰਹਿੰਦੇ ਖਿਡਾਰੀ ਵੀ ਅੱਜ ਜਲਦੀ ਦੇ ਨਾਲ ਮੈਚ ਦੇ ਸਾਰੇ ਤਰ੍ਹਾਂ ਦੇ ਖੇਡੇ ਜਾ ਰਹੇ ਹੈ ਹਉ ਦੁਨੀਆ ਦੇ ਟੌਪ ਪਰ ਖਿਡਾਰੀ ਦਿਖਦੇ ਹੋਏ ਹੈ ਪਾਣੀ ਪੀਣਾ ਹੈ ਸਿੱਧੂ ਆਇਆ ਵੀਰੇ ਸੰਦੀਪ ਕੰਬੋਜ ਉਧਰ ਬਾਗਲੀ ਵੀ ਆ ਗਿਆ ਹੈ ਬਾਗਲੀ ਤੇ ਕਜਾ ਕਲਾ ਬੜਾ ਕੋ ਸੰਦਾ ਤੇ ਜੋ ਉਧਰ ਸਿੱਧੂ ਵੀ ਆ ਗਿਆ ਪੱਪੂ ਵੀ ਆ ਗਿਆ ਕੱਟਿਆਲੀ ਦੇ ਜਿਹੜੇ ਮੁੰਡੇ ਦੀ ਬਾਹਰ ਚੱਕਿਆ ਹੈ ਕਵਰ ਕਿਵੇਂ ਆ ਵੀਰੇ ਪੱਪੂ ਦੀ ਜੋੜੀ ਦੀਆਂ ਗੱਲਾਂ ਚੱਲ ਵਧੀਆ ਵਧੀਆ ਬਾਈ ਜੋ ਕਹਿੰਦੇ ਨੇ ਕਿੰਗ ਦੀ ਰਿਸ਼ਤੇਦਾਰੀ ਕਿਉਂ ਹੈ ਮੈਂ ਨਹੀਂ ਪਤਾ ਵੀ ਕਹਿੰਦੇ ਕਿਉਂ ਇਹਦੇ ਵਾਹਿਗੁਰੂ ਜਾਣਦਾ ਹੈ ਪੱਪੂ ਤੇ ਅੱਜ ਵੀ ਆ ਗਏ ਹੈ ਆਪਣਾ ਮੈਚ ਖੇਡ ਮੈਦਾਨ ਦੇ ਵਿੱਚ ਚਲਾਨੀ ਹੈ ਜੀ ਜਲਦੀ ਦੇ ਨਾਲ ਮੈਂ ਸ਼ੇਅਰ ਕਰ ਦੋ ਬਾਈ ਜੀ ਸ਼ੇਅਰ ਕਰ ਦੋ ਮੈਚ ਖੇਡਿਆ ਜਾਣਾ ਹੈ ਆਹ ਵੀ ਗੋਪਿਆ ਜਿੱਥੇ ਬਾਸ ਹੁੰਦਾ ਹੈ ਜੀ 11 ਬਾਸ ਪੱਕੀ ਜਿਹੜੀ ਜਾਣੀ ਹੈ ਸਾਡਾ ਚੇਂਜ ਬਰੀ 11 10 ਅਜੇ ਉਹ ਨਹੀਂ ਜੀ ਸਾਡਾ ਦੱਸੋ ਇਹਦੇ ਨਾਲ ਮੈਂ ਕਿੰਨੀ ਹੋ ਗਈ ਹੈ ਦਸ 11 ਮੇਰੇ ਖਿਆਲ ਦੇ ਵਿੱਚ 10 11 ਦਾ ਸੀ ਇਹਦਾ ਯਾਰ
रमन रामगढ़िया 11 पॉइंट कैंग दे 10 पॉइंट चालू दे वीरे ਬਲਾਰ ਬੇਬੇ ਦੀ ਟੀਮ ਦੇ ਆ 10 ਪ੍ਰਿੰਦਲੇ ਪਾਸੇ ਭਰਿਆਰੀ ਦੀ ਟੀਮ ਦੇ ਆ ਹੁਣ ਕਿਹਦੇ ਸਾਈਡ ਦਾ ਇੱਕ ਵਾਧਾ ਘਾਟਾ ਜਾਂ ਸੈੱਟ ਹੁੰਦਾ ਜਾਂਦਾ ਜਿਵੇਂ ਜਿਵੇਂ ਸੂਰਜ ਦੀ ਟਿੱਕੀ ਦੇ ਖੜਦਾ ਜਾਣਾ ਹੁੰਦੇ ਜਾਣਾ ਤੇ ਉਵੇਂ ਉਵੇਂ ਕਰਕੇ ਪਟਾਕੇ ਜਿਹੜੇ ਵੱਧ ਪੈਣੇ ਆ ਵਾਲੀਬਾਲ ਦੇ ਕ੍ਰੈਚ ਆ ਜਦੋਂ ਸੂਰਜ ਦੀ ਟਿੱਕੀ ਘਟ ਜਾਂਦੀ ਆ ਤੇ ਉਦੋਂ ਸੋਹਣੇ ਬਾਹੇ ਲੱਗਦੇ ਆ ਉਦੋਂ ਬੰਦ ਵੜ ਜਾਂਦੀ ਹੈ ਜਦੋਂ ਸੂਰਜ ਦੀ ਟਿੱਕੀ ਢਲ ਜਾਂਦੀ ਹੈ ਆਓ ਜੀ ਭਾਈ ਸਾਡਾ ਅਮਨ ਭਣਿਆਰੀਆ ਜਲਦੀ ਦੇ ਨਾਲ ਆ ਜੇ ਗੋਪਾ ਵੀ ਆ ਗਿਆ ਇੱਕ ਨੂੰ ਸਿਗਨਲ ਦਿੱਤਾ ਹੈ ਨਵੀਂ ਦੀ ਖੇਡ ਦੀ ਵਾਹ ਸੁਖਿਆ ਕਿਤੇ ਰਾਜੀਪ ਨੂੰ ਦੇ ਦਿੰਦਾ ਟੋਕੀ ਕੀ ਕਰਦਾ ਹੈ ਦੋ ਦਾ ਵੱਡਾ ਖਿਡਾਰੀ ਹੈ ਮੈਂ ਚਾਹ ਵੀ ਪੜੇ ਖੜਕੇ ਲੜਕੇ ਵਾ ਖੇਡਿਆ ਜਾਣਾ ਹੈ ਐ ਖੱਡਾ ਫੁੱਲ ਖੜਕਣਾ ਹੈ ਤੇ ਗੋਗਾ ਦੇ ਖੇਡ ਮੇਲੇ ਦੇ ਇੱਕ ਸਾਲ ਦਾ ਮੋਟਰਸਾਈਕਲ ਜਿੱਤੂ ਔਰ ਯਾਦਾਲੇ ਦਾ ਸੰਧੂਆ ਦਾ ਮੁੰਡਾ ਵੀ ਆ ਗਿਆ ਗੁਰਪਿਆਰ ਤਕੜਾ ਮੈਚ ਖੇਡਿਆ ਜਾਣਾ ਹੈ ਖੇਡ ਮੈਦਾਨ ਦੇ ਵਿੱਚ ਐਵੀਂ ਯਾਦੇ ਕਾਹਲੀ ਜਿਹੜੀ ਹੈ ਸੋਹਣੇ ਗੀਤ ਚਲਾ ਰਹੀ ਹੈ ਮੈਚ ਆਪਾਂ ਜਿੱਤੀ ਦੇ ਨਾਲ ਬਹੁਤ ਵਧੀਆ ਮੁਕਾਬਲਾ ਪੰਦਰ ਟੀਮਾਂ ਦੇ ਦਰਮਿਆਨ ਤਕੜੀ ਤਕੜੀ ਜਿੱਤੀ ਜਾਣੀ ਹੈ ਰਾਜਾ ਭਾਈ ਚਲਾ ਰਹੀ ਹੈ ਮੈਚ ਕਾ ਸਮਾਂ ਖਿੱਚ ਕੇ ਰੱਖੀਏ ਥੋੜਾ ਸੂਰਤ ਨੇ ਵੀ ਜਲਦੀ ਦੇ ਨਾਲ ਆਪਣੇ ਘਰਾਂ ਨੂੰ ਵਾਪਸ ਪਰਤ ਜਾਣਾ ਹੈ ਬੜਾ ਵਧੀਆ ਮੁਕਾਬਲਾ ਹੋਵੇਗਾ ਫਿਰ ਮੈਦਾਨ ਦੇ ਵਿੱਚ ਤਕੜੀ ਤਕੜ ਖੇਡੀ ਜਾਣੀ ਹੈ ਜਰੂਰ ਯਾਰੀ ਜੰਗ ਰੱਖਿਓ ਜੰਗ ਲੜੀ ਜਾ ਰਹੀ ਨੇ ਲੜੀ ਵੀ ਹੁਣ ਕਦੇ ਸੋਚ ਵਿਚਾਰ ਕੇ ਜਾਣੀ ਹੈ ਆਹ ਸਾਹਮਣੇ ਗੱਲਾਂ ਲੱਗਣੀਆਂ ਟਗਾਣੇ ਇੱਕ ਬੜਾ ਤਗੜਾ ਮੈਚ ਹੈ ਆਹ ਦੋਵਾਂ ਟੀਮਾਂ ਦਾ ਬੋਲ ਬਾਲਾ ਵੱਖਰਾ ਦੋਵੇਂ ਟੀਮਾਂ ਕੁਝ ਸੋਚ ਵਿਚਾਰ ਕੇ ਗਰਾਉਂਡਾਂ ਚ ਆਈਆਂ ਆਹ ਜਿੱਤ ਹਾਰ ਦਾ ਫੈਸਲਾ ਇੱਕ ਜਿਹੜਾ ਵੱਡਾ ਹੋ ਜਾਣਾ ਹੈ ਇੱਕ ਪਾਸੇ ਜਿਹੜੇ ਫਾਇਲ ਵਾਲੀ ਘੱਟਿਆਲੀ ਦੀ ਟੀਮ ਆਈ ਹੋਈ ਆ ਔਰ ਇੱਕ ਪਾਸੇ ਟੀਮ ਜਿਹੜੀ ਉਹ ਪੜਿਆਈ ਦੀ ਚੱਲ ਚਲੀ ਗਈ ਆ ਦੋ ਟੀਮਾਂ ਪੜਿਆਈ ਦੀਆਂ ਕਾਇਦੇ ਦਿੱਲੀਆਂ ਕਹਿੰਦੇ ਬੰਬ ਲੈ ਕੇ ਆਈਆਂ ਹੋਈਆਂ ਆਹ ਗੱਲਾਂ ਲੱਗ ਰਹੀਆਂ ਟਿਕਾਣੇ ਆਓ ਸਾਹਮਣੇ ਦੋਵਾਂ ਟੀਮਾਂ ਦਾ ਜੋਰ ਜਿਹੜਾ ਉਹ ਪੂਰਾ ਲੱਗਣਾ 11-11 ਪੁਆਇੰਟ ਹੋ ਗਏ ਬਈ ਪਾਸੇ ਆਪਾਂ ਮੈਚ ਦੀ ਜਿਹੜੀ ਸ਼ੁਰੂਆਤ ਕਰ ਦਈਏ ਉਧਰ ਸਾਡੇ ਅਮਨ ਭਾਈ ਜੀ ਵੀ ਆ ਗਏ ਹੈ ਭਾਈ ਜੀ ਤੇ ਬੜੀ ਚਾਤਾ ਰਹਿੰਦੀ ਹੈ ਬਹੁਤ ਤਕੜਾ ਮੁਕਾਬਲਾ ਖੇਡਿਆ ਜਾਣਾ ਹੈ ਤਕੜੀ ਟੱਕਰ ਖੇਡ ਮੈਦਾਨ ਦੇ ਵਿੱਚ ਉਧਰ ਸੇਬੂ ਸਰਾ ਬਹੁਤ ਪਿਆਰਾ ਵੀਰ ਹੈ ਜਿੰਨਾ ਵਾਲਾ ਜਦੋਂ ਵੀ ਉਸ ਇਲਾਕੇ ਦੇ ਵਿੱਚ ਗਏ ਨੇ ਬੜਾ ਪਿਆਰ ਸਾਡੇ ਬੰਦੇ ਵੀਰ ਨੇ ਦਿੱਤਾ ਹੈ ਲੱਕੀ ਵਰਗੇ ਪੱਤਰ ਵਰਗੇ ਬਹੁਤ ਪਿਆਰੇ ਵੀਰ ਨੇ ਜ਼ਿੰਦਗੀ ਦੇ 12-11 ਹੋ ਗਏ ਵੀਰੇ ਬਬਲੂ ਹੈ ਕੰਮ ਦੁਨੀਆ ਦੇ ਵਿੱਚ ਬੜੇ ਸਾਏ ਹੋਏ ਹੈ ਇੱਕ ਤਗੜੇ ਮੈਚ ਦੀ ਸ਼ੁਰੂਆਤ ਹੋ ਚੁੱਕੀ ਹੈ ਖੇਡ ਮੈਦਾਨ ਦੇ ਵਿੱਚ ਦੁਨੀਆ ਦੇ ਵੱਡੇ ਵੱਡੇ ਮਾਲ ਪੁੱਜ ਗਏ ਹੈ ਔਰ ਪਹਿਲਾ ਨੰਬਰ ਤਗੜਾ ਹੋਣਾ ਪੈਣਾ ਕੰਪਿਊਟਰ ਜੀ ਸਾਈਡ ਵੀ ਵਾਧੇ ਦੀ ਆ ਗਈ ਆ
रोहित तेरा बारा तीन जीरो बी लाओ तेरा ने बारह की टक्कर तेरह नंबर इधरले पासे बलाम दिवे की टीम दे है आर बारह नंबर उधरले पासे भरियाही की टीम दे है तेरा ने बारह की टक्कर एक बड़ी तगड़ी टक्कर बन गई है आओ लोगों के दिलों च उम्मीदा जड़िया कई बनदिया ने कई टुटदिया आओ सामने चार से चफेरे कट वड्डा बन गया लारी सुखिया
हेलो लाभ में पासे बजाए तो तेरा बारा भी बड़ा होया हाँ पुराना भी वीर सदा एक बच्ची डा मारना फिर काटा मारना ठीका लाना फिर काटा मारना हाँ जगह में नियत करे सुधा जी तुमने पासे आगे हो पर आप इतना बेकार सुखा ते प्लान मिनरल भी पड़े पे आया सुखे दे बाल नहीं बड़ा के देते हाँ जब वो सुखे दे बाल भागी तू चौदह बारह एक पासे ले खाता नहीं खुले कटियाली दी टीम का इधर नंबर के देश से सब तो गई है ओ फर्क बाबा पाएंगे फिर बना दी विच नवी चुपिया पता करा होना पहना है याद कल फिर खाने पानी का मेला मैं चिक्का दा लगया दुनिया जी भी याद करती है काफी टीम के दरमियान और इधर भी टक्कर सी ओ संतुलन का पता फिर बना दी विच अगली स्थापित करता हुए है बड़ा बढ़िया मैच नंबर एक को जुके फिर मैदान के विच खाता खुल गया कटियाली दी टीम का अज दा दिन लाल भाई दे विच रौनक है कल दा दिन किगरे दा मेला खेडे जाणा है सांत दे लागे एक तरीक दीप सिंह वाला जिला फरीदकोट दी होनी है दो बने पौड़ियां दा मेला है इत्थे पहला नाम 60,000 और दूजा 45,000 उन्हें अपना जिन्हें दिते जाएंगे सेमीवाल के लिए 21,000 दिता जाना है अठ नाम हो गए तो 25 जे पक्के मैच खिलाड़ियों के लिए और 11 सेवक दिते जाने हैं सामने गल् बड़िया हो गई बड़ा मेला है और खंडे बाट का मेला जरा 2 तरीक को बोलियां 3 जनेतपुरे का मेला है तो 4 तरीक के लोग खिड़े दी है 5 तरीक जरा खेड़े के विच रौनका हो क्या तलवंडी 6 नूं रौली का मेला है 7 नूं घराचों 8 नूं रत्ते खेड़े दीआं गल्लां होणगीआं है 9 नूं गराबे वाला राजस्थान जगता 11 नूं गोडियाणा 12 नूं छप्पड़ वाला 13 नूं रामगढ़ चुके पिंड श्री मुक्तसर जिले का 14 नूं हरमालगढ़ के विच रौनका है 15 ਤਰੀਕ ਜੱਟ ਜਮਾਵੜ ਦੇ ਮੇਲੇ ਦੇ ਗੁਰੂ ਹਰਸਾਈ ਦੇ ਲਾਗੇ ਅੰਨੇ ਬੰਦੇ ਵੀਰ ਸੰਦੇ ਜੱਟੇ ਵੱਡਾ ਮੇਲਾ ਲੱਗਦਾ ਹੈ ਹਰ ਸਾਲ ਦੀ ਤਰ੍ਹਾਂ 2 ਤਰੀਕ ਰੈਕੋਰਡ ਦੇ ਲਾਗੇ ਸਹਿਵਾਜਪੁਰਾ ਪਿੰਡ ਹੈ 17 ਨੂੰ ਗੁਰੂ ਸਰ ਕੌਂਗੇ 18 ਨੂੰ ਸੂਰਿਆ ਆਪਣੀ ਮੁਕਤਸਰ ਜ਼ਿਲ੍ਹਾ ਹੈ 19 ਤਰੀਕ ਸਲੀਮ ਸਾਹ ਦਾ ਮੇਲਾ ਜਿਹੜੇ ਫਾਜ਼ਿਲਕਾ ਦਾ ਖੇਡਿਆ ਜਾਣਾ ਹੈ 20 ਤਰੀਕ ਨੱਥੋਵਾਲ ਪਿੰਡ ਹੈ ਰੈਕੋਰਡ ਦੇ ਲਾਗੇ ਨੱਥੋਵਾਲ ਦੇ ਵਿੱਚ ਮੁਕਤਾ ਹੋਣਗੀਆਂ ਹੈ ਕਡੇਟਾਂ ਮੇਰੇ ਖਿਆਲ ਮਾਰਚ ਦੀਆਂ ਖਾਲੀ ਹੈ ਬਾਕੀ ਦੇ ਸਾਰੀ ਮਾਰਚ ਬੁੱਕ ਹੋ ਚੁੱਕੀ ਹੈ ਬਹੁਤ ਆਪਣਾ ਮੇਲਾ ਦੇ ਫਿਰ ਮੈਦਾਨ ਦੇ ਵਿੱਚ ਜੇ ਲਾਲ ਬਾਈ ਮਨਦੀਪ ਸਿੰਘ ਨਹੀਂ ਆ ਲੱਭਾ ਨਹੀਂ ਆ ਵੀਰੇ ਮੇਲਾ ਦਾ ਹੁਣ ਫੜ ਆਇਆ ਹੋਇਆ ਹੈ ਸਾਹਮਣੇ ਜਿਹੜੇ ਮੈਚ ਖੇਡੇ ਆ ਰਹੇ ਆ ਫਿਰ ਮੈਦਾਨ ਦੇ ਵਿੱਚ ਆਓ ਸੁਨੀਲ ਸਿੰਘ ਦਾ ਸਿੱਧੂ ਰਣਜੀਤ ਸਿੰਘ ਨਾਮ ਹੈ ਪਰ ਦੁਨੀਆ ਸਿੱਧੂ ਸਿੱਧੂ ਕਹਿੰਦੀ ਹੈ ਬੜੀ ਚੜ੍ਹਾਈ ਹੈ ਮੁੰਡੇ ਦੀ ਪੰਜਾਬ ਹਰਿਆਣੇ ਦੇ ਮੈਦਾਨਾਂ ਦੇ ਵਿੱਚ ਆਲ ਇੰਡੀਆ ਪੱਧਰ ਤੇ ਵੀ ਹੈਟ ਵਾਲੀ ਗੇਮ ਕਹਿੰਦੇ ਮੁੰਡਾ ਬੜੀ ਸੋਹਣੀ ਖੇਡਦਾ ਹੈ ਤਕੜਾ ਮੁਕਾਬਲਾ ਫਿਰ ਮੈਦਾਨ ਦੇ ਵਿੱਚ ਆਪਾਂ ਦੇਖ ਰਹੇ ਹਾਂ ਪਹਿਲਾ ਕੁਆਟਰ ਮੈਚ ਖੇਡਿਆ ਜਾ ਰਿਹਾ ਹੈ ਇੱਕ ਦਾ ਬਹੁਤ ਵਧੀਆ ਵੀ ਪ੍ਰਬੰਧਕਾਂ ਨੇ ਕੱਲ੍ਹ ਡਰੋਅ ਦੇ ਵਿੱਚ ਕਰਾਏ ਕਿਸੇ ਵੀ ਟੀਮ ਨੂੰ ਨਾਰਾਜ਼ ਨਹੀਂ ਕੀਤਾ ਹੈ ਨਹੀਂ ਆਪਾਂ ਨੇ ਇੱਥੇ ਵੀ ਲਾਗੇ ਦੀਆਂ ਟੀਮਾਂ ਨਾਰਾਜ਼ ਹੋ ਜਾਂਦੀਆਂ ਹੈ ਬਹੁਤ ਵਧੀਆ ਸੋਚ ਹੈ ਚੱਲੋ ਜੀ ਇਹ ਅੱਜ 2 ਵਾਰ ਦਾ ਮੇਲਾ ਲੱਗਾ ਬਣਾਉਣ ਤੇ ਕਿਹੜਾ ਜਾ ਰਿਹਾ ਹੈ ਹਰੇਂਦਰ ਗੋਲ ਬਣ ਲੱਗਿਆ ਬਹੁਤ ਸਾਹਮਣੇ 13 ਜਾਂਦਾ ਹੈ ਵੀਰੇ 13 ਜਾਂਦਾ ਬੱਲੇ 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 ਵਾਓ ਚੁੱਕਿਆ ਵੀ ਉਰੀਸ਼ਾ ਉਧਰਲੇ ਪਾਸੇ ਰਾਜੀ 13 ਦੇ ਬੱਲੇ ਕਿਹੜਾ ਗਿਆ ਔਰ ਖੁਸ਼ੀ ਨੇ ਡਿੱਗ ਕੇ ਨੈਟ ਮੋੜਿਆ ਬਹੁਤ ਵਧੀਆ ਖੇਡਦਾ ਮੁੰਡਾ ਇਹ ਆ ਦੁਨੀਆ ਦਾ ਵੱਡਾ ਪਲ ਮੇਰੇ ਮਿੱਤਰੋ ਪਰ ਮੈਨੂੰ ਲੱਗਦਾ ਵੀ ਅੱਜ
सामने आज गल कोई वक्री लगती है। अच मैनू लगता भी किसी चीज की घाट है। आओ सामने उसके पास जोर दुआ टीमों का लग्या होया, जोर दुआ टीमों का लग्या होया है। ਕਰਨ ਸਿੱਧੂ ਸੋਢੀ ਹੈ ਵੀਰੇ ਗੁਰੂ ਸਜੋਧਾ ਦਾ ਜਿੰਨਾ ਕ
ਮਣੀ ਸਿੱਧੂ ਗੇਮ ਕੀਆਂ ਦੀ ਆਪਣੇ ਆਓ ਗੱਲਾਂ ਮੁੰਡਾ ਲਾ ਗਿਆ ਕਿਨਾਰੇ ਲੱਖਾਂ ਹੋਵੇ ਆਈ ਆ ਹਾਂਜੀ ਹਾਂਜੀ ਸਾਹ ਦਾ ਨੰਬਰ ਦੱਸੋ ਜੀ ਕਿੰਨੇ ਕਿੰਨੇ ਹੋ ਗਏ ਵੀਰੇ ਨੰਬਰ ਦੱਸੋ ਜੀ ਕਿੰਨੇ ਕਿੰਨੇ ਹੋ ਗਏ ਇੱਕ ਨੰਬਰ ਗਰਾਉਂਡ ਦੇ ਲਾਈਨ ਵਾਲੇ ਪਾਸੇ ਕਿੱਧਰ उधर पंद्रह है इधर सोलह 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 हो गए भाई सोलह कर दो भाई सारे भाई शेयर कर दो जितने भाई देखी जाते हैं सोलह सोलह स्कोर हो गए बरे ਅੱਜਕੱਲ ਵੱਡੀਆਂ ਕਾਮਯਾਬੀਆਂ ਦੇ ਪਹੁੰਚਿਆ ਹੋਇਆ ਹਾਰ ਗੱਲਾਂ ਲੱਗੀਆਂ ਨੇ ਟਿਕਾਣੇ ਮੈਚ ਬੜੇ ਤਗੜੇ ਖੇਡੇ ਜਾ ਰਹੇ ਆ ਬਾਕੀ ਮੈਚ ਉਧਰ ਵੀ ਬੜਾ ਤਕੜਾ ਹੈ ਉਹ ਕੀਨੇ ਵਾਲੀ ਪਿੰਡ ਦਾ ਮੁੰਡਾ ਸੈਂਟਰ ਦੇ ਵਿੱਚ ਆ ਗਿਆ ਜਲਾਲਾਂ ਵਾਲੀਆਂ ਫਿਰ ਮੈਦਾਨ ਦੇ ਵਿੱਚ ਉਧਰ ਵੀ ਸ਼ਾਹੀ ਪਿੰਡ ਦੀ ਵਿਗੜੀ ਕਰਦੀ ਹੈ ਹੋਈ ਦਾ ਵੱਡਾ ਵੀਰ ਕਿਤੇ ਪਿੰਡ ਦਾ ਪੰਚਾਇਤ ਮੈਂਬਰ ਹੈ ਹਰ ਪ੍ਰੀਤ ਕੀਨੇ ਵਾਲੀ ਦਾ ਆ ਗਿਆ ਸੈਂਟਰ ਦੇ ਵਿੱਚ ਬੜਾ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ ਇੰਗ ਦੀ ਟੀਮ ਵੀ ਬੜੀ ਬੰਦੀ ਬਰਬੰਦੀ ਹੈ ਜਿੱਥੇ ਵੀ ਮੁੰਡੇ ਖੇਡਦੇ ਆ झूठा की अग लो गई महिला लाओ सामने जो जरा दोवा की पाना आ गया ਗੁਰਸੀਤ ਸਿੰਘ ਗੋਪਾ ਆਇਆ ਸੀ ਵੀਰੇ ਗੋਪਾ ਹਰ ਗਿਆ ਬਾਈ ਸਤਾਰਾਂ ਕਿੱਧਰ ਸੱਸ ਨੂੰ ਦੀ ਪੱਖਣ ਸੁਣੀ ਆ ਬਾਈ ਸਾਡੀ ਜਾਨ ਦੇ ਬਣੀਏ ਆਓ ਤੇਰਾ ਹਾਸਾ ਹੋ ਗਿਆ ਆਓ ਸਾਡੀ ਜਾਨ ਦੇ ਬਣੀਏ ਤੇਰਾ ਹਾਸਾ ਹੋ ਗਿਆ ਅੱਜ ਮੈਨੂੰ ਲੱਗਦਾ ਕੌਣ ਮਾਰ ਗਿਆ ਵੀ ਸੀ ਹੋਇਆ ਕੰਗੂਲਾਂ ਦੇ ਵਾਲਾ ਬਹੁਤ ਆਉਟ ਜਾਉਣੀਆਂ ਇੰਨੀਆਂ ਬਾਲਾਂ ਦੇ ਚਾਰ ਪੰਜ ਟੂਰਨਾਮੈਂਟਾਂ ਚੌੜ ਮਾਰਦਾ ਹੁੰਦਾ ਜਿੰਨੀਆਂ ਚ ਪਹਿਲੇ ਮੈਚ ਮਾਰਦੀਆਂ ਅੱਜ ਕੋਈ ਖਰਾਬੀ ਲੱਗਦੀ ਹੈ ਬਰਾੜਪ੍ਰੀਤ ਸਿੱਧੂ ਇਹ ਮੈਚ ਹੈਗਾ ਵੀਰੇ ਕਿੰਗ ਬਲਾਡ ਮਮਾ ਤੇ ਸ਼ਾਲੂ ਭਨਿਆਰੀ ਦਾ ਬਾਈ ਗੋਪਾ ਬਾਈ ਹਰ ਗਿਆ ਸੀ ਤਰਾਂਡੀ ਸਾਹਿਬ ਨੂੰ ਹਰ ਗਿਆ ਸੀ ਬਾਈ ਅਹਿਮਦ ਬੜੇ ਖੇਡਿਆ ਸੀ ਆਪਾਂ ਜੀ ਗਲਤ ਕੀ ਨੇ ਆਰ ਗੱਲਾਂ ਲਾ ਲੀਆਂ ਟਿਕਾਣੇ ਤੇਰਾ ਹੈਪੀ ਕਵਿਤਿਆਂ ਲਈ ਪਿੰਡ ਦਾ ਹੈਪੀ ਨੰਬਰ ਦੱਸੋ ਜੀ ਇੱਧਰ ਸਤਾਰਾਂ ਸੋਲਾਂ ਦੇ ਕੇ ਚੇਂਜ ਹੋਇਆ ਕੁਛ ਸੋਲਾਂ ਸਤਾਰਾਂ ਅਰਵਿੰਦ ਮਹਿਲਾ ਸਤਾਰਾਂ ਵੀਰੇ ਚਾਲੂ ਦੇ ਸੋਲਾਂ ਪੁਆਇੰਟ ਕਿੰਗ ਬਲਾਡ ਮੈਂਬਰ ਦੀਪ ਸਿੰਘ ਗੁਰਪ੍ਰੀਤ ਸੰਧੂ ਨਹੀਂ ਆਈ ਵੀਰੇ ਅੱਜ ਉਹ ਤੂੰ ਜੱਡੂ ਨਾਲ ਉੱਧਰ ਖੇਡੀ ਜਾਂਦੀ ਆ ਸਕੋਰ ਵੀਰੇ ਸਤਾਰਾਂ ਸੋਲਾਂ ਬਈ ਛੰਦ ਸਤਾਰਾਂ ਉੱਧਰ ਸੋਲਾਂ ਹੈ ਕਿੰਗ ਦੇ ਲਾਓ 10 ਤੇ 2 ਦੀ ਟੱਕਰ ਹੈ 10 ਨੰਬਰ ਇਧਰਲੇ ਪਾਸੇ ਭਨਿਆਰੀ ਦੀ ਟੀਮ ਦੇ ਆ ਅਜੇ ਸੁਰਾਜਪਾਲ ਅਗਲੇ ਮੈਚ ਹੋਰ ਵੀ ਕਿਹੜੀਆਂ ਕਿਹੜੀਆਂ ਟੀਮਾਂ ਦੇ ਇੱਕ ਦਿਨ ਸਟੇਜ ਤੇ ਲਾ ਦੇ ਕਿਹੜਾ ਰਾਜਪਾਲ ਪਾਗੜੀ ਦੀ ਟੀਮ ਦੇ 10 ਨੰਬਰ ਹੈ ਆਹ 2 ਨੰਬਰ ਘਟਿਆ ਨਹੀਂ 18 16 ਆ ਗਏ ਵੀਰੇ 18 ਪੁਆਇੰਟ ਛੱਲ ਦੇ 16 ਪੁਆਇੰਟ ਕਿੰਗ ਦੇ ਗੁਰੀ ਦਾ ਅਗਲਾ ਮੈਚ ਆ ਵੀਰੇ ਬੋਦੀਆਂ ਨਾਲ
ਲਖਵਿੰਦਰ ਸਿੰਘ ਅਟਵਾਲ ਮੱਖਣ ਨੱਡਾ ਓ ਵਾਹ ਓ ਬੇਲੀ ਵਾਹ ਗੁਰਿਆ फिर मुंडे ने सर्वे कर दी है सोलह अठारह फिर सोलह अठारह पर बबलू बबलू कहदी है दुनिया एदे दादी जी पिंड दे सरपंच है वड्डा वीर कहते महिला दे विच रहिंदा है ओ फतेहगढ़ी बबलू दी भी चक है पर आज मिस्टर जोता छोटी गलती कर गया है सफलता फिर पढ़ाई दे खाते है मानना मैं मेरी गुरी का सॉरी वीर बन के जल्दी तो जल्दी ग्राउंड नंबर दो दे नेड़े आ जाण क्योंकि नंबर जेडे ओ लास्ट जे आ गए आ दोनों टीमों नु साडी बेइज्जती है माटा दे गुरी कारियाला ए दोवे टीमां जल्दी तो जल्दी ग्राउंड नंबर 2 दे वाह अगी जी 19 हो गए मेरे 1916 ग्राउंड दा कोल वाला वखरा 1916 खेली दी टीम आ आ दूजे पासे आओ पढ़ाई दी टीम खुशी आओ बंदे ਇੱਥੇ ਰੱਖੋ ਦੀਪ ਸਿੰਘ ਰਾਣੀ ਵੀਰੇ ਪ੍ਰਿਤਪਾਲ ਸਿੰਘ ਸੰਧੂ ਦੀਪ ਸਿੰਘ ਰਾਣੀ ਵੀਰੇ ਇੱਕੀਆਂ ਦੀ ਅਜੇ ਅਜੇ ਰਹੋ ਓ ਵਾਹ ਗੇਮਾ ਚਲੋ ਤਾਂ ਗੇਮਾ ਲੱਗ ਪਈ ਇੱਕੀਆਂ ਦੀ ਗੇਮ ਵੀਰੇ ਜਤਵੀ ਦੂਜਾ ਰੌਣਾ ਮੇਰੇ ਸੁਖਪ੍ਰੀਤ ਸਿੱਧੂ ਦੂਜਾ ਰੌਣਾ ਮੇਰੇ ਬਹੁਤ ਸੋਹਣਾ ਖੇਡੀ ਜਾਂਦੀ ਬਹੁਤ ਸੋਹਣਾ।